केंद्र वालों बनाए गए नवे खेती कानूनों के खिलाफ पिछले लंबे समय तो किसानों का संघर्ष चल रहा है। इस संघर्ष तो बाद केंद्र के वालों हुण मीटिंग बुलाई गई है। इस तो पहला भी एक मीटिंग बुलाई गई थी किसानों के नाल, पर उत्थों किसान वाकआउट करके बाहर आ गए थे। उन्होंने कहना सी कि उन्होंने कोई भी मंत्री नहीं मिलिया, सगों उन्होंने जिहड़े अफसरशाही है केंद्र की उ मिली सी, जिन्हों के नाल वो मुलाकात करके नहीं सी राजी, क्योंकि वह उन्हों का हल नहीं सी करवा सकते। हुण केंद्र के वालों एक होर चिट्ठी भेजी गई है जिहदे विच कहा गया कि उन्होंने नाल किसानों के नाल मीटिंग जिहड़ी केंद्र दे मंत्री करनगे, तां इह एक जित वाले पासे नूं कदम लग रहा किसानों का। मेरे नाल विधायक जिहड़े आम आदमी पार्टी तो बागी होकर विधायक जिहड़े आए थे सुखपाल सिंह खहरा उन्हां दे नाल, ओह मेरे नाल ने जगदेव सिंह कमालू, उन्हां नाल गलबात करदे आं। कमालू साहब, जिस तरीके दे नाल मीटिंग बुलाई गई है किसानों की केंद्र के वालों, तुहानूं लगता है कि पहला यह मीटिंग 26 तरीक नूं बुलाई गई सी, तो हुण 13 नूं, तुहानूं लगता है कि दिवाली तो पहला किसानों नूं कोई राहत दे सकती है केंद्र सरकार? मैनूं तां खैर यकीन तो है नहीं कोई, पर चाहिए, क्योंकि किसान है जिहड़े बेचारे लगभग एक महीने तो मतलब धरनिया बैठे न, सारे काम कार छड्डी बैठे न। बेशक अज काम की रुत सी, झोने की कटाई सी, नरमे की चुगाई है, साढ़े कॉटन बैल्ट है मेरे इलाके ज़्यादा, तो पर किसान फिर भी दृढ़, क्योंकि उन्होंने अज जिहड़ा किता सी किसानी किता सी उन्होंने तो खोहिया जा रहा सी, इस करके वो दृढ़ता ना विश्वास ना ते बड़े हौसले ना धरने ते बैठे सी। ते सरकार दे मेरा ख्याल है भी कन्न दे जूनी सरकी हुण तक, ते चाहिंदा ए सी कि अज लोड़ है, क्योंकि जे किसान बचदा है तां देश बचदा है। किसान एक देश दी रीढ़ दी हड्डी है जिहड़ी, वो किसान है। साडा जिहड़ा देश है वो खेती प्रधान देश है, खेती साढ़े 85% लोग है जिहड़े वो खेतीबाड़ी ते निर्भर करदे ने, तो इसलिए अज लोड़ है कि किसानां दी बांह फड़ी जाए। तो मैं चंगा होया जे मीटिंग बुलाई है, तो मैं ये राही अपील भी करदा सेंटर दी सरकार नूं, उन्हां मंत्रियों नूं जिहड़े रेल मंत्री जां खेतीबाड़ी मंत्री जां रक्षा मंत्री इस मीटिंग 'च हिस्सा लैणगे, तो क्योंकि शायद उस लिखा सी भी मोदी दे इशारे ते उन्होंने कर रहे मीटिंग, पर मोदी नूं भी जे मीटिंग कर लैणी कोई माड़ी गल नहीं, क्योंकि देश दा जिहड़ा किसान है वो अन्नदाता है, वो पूरे देश नूं चलाउंदा है। इसलिए क्यों डरदे ने उन्होंने बैठ के मीटिंग करन, उन्होंने जिहड़े मसले वो हल करन। इस मीटिंग तो तुहानूं उम्मीद लग रही है कोई कि किसानों का हल हो जाएगा? मैनू तो नहीं लग रही कोई हद, मैं जे हद कोई हल करना हुंदा उन्होंने तो पहले ही वह जिहड़ा कोले की सप्लाई, खाद की सप्लाई, जिहड़ियां मतलब गुड्स ट्रेन है वो पंजाब नूं भेजदे, वह जे गलबात लई सहिरद हुंदे, मतलब वो चाहुंदे भी यार किसानां दा असीं मसला हल करांगे। पहली गल तां इह कि इन्ने दिन बैठण दे बावजूद भी कोई गल करन लई तैयार नहीं, फिर भी जदों दबाव बणिया तां उन्होंने ये कहा भी साडियां रेलां क्यों रोकियां, रेलां भेज दिओ। तां मानयोग मुख्यमंत्री साहब ने सैशन दौरान जदों रद्द कीते बिल, तां उत्थे अपील की किसानां नूं भी ट्रैक खाली कर दिओ, ते उहदे संबंध च किसानां ने एक उहदी उन्हां दी बेनती मन के, ते दूजा ये सोच के कि किसानां नूं खाद की भी लोड़ है, बहुत सारे किसानों नूं ते फर्टिलाइजर की लोड़ है, तो किसानों नूं कोले की भी लोड़ है, क्योंकि जो कोला आऊगा थर्मल चलणगे सिस्टम चलूगा बिजली का, तो किसानों का बहुता रकबा, क्योंकि मैनूं पता कि पंजाब का 35-40% रकबा है जिहड़ा वह मतलब धरती हेठले पानी ना बोरां राही सिंजा जा रहा है, मोटरां राही सिंजा जा रहा है, इसलिए जे बिजली ना आई तो मोटरां कित्थों चल पाउणगे किसान? लगता किसानों नूं जाना चाहिए, क्योंकि जो पिछली बार मीटिंग करने के लिए दिल्ली गए थे तो उत्थे गलबात नहीं बनी, तो बहुत सारे लोगों के वल्लों सवाल चुक के जा रहे थे कि उत्थे नहीं सी जाना चाहिए, क्योंकि वो मीटिंग दे विच नहीं आए मंत्री। तो हुण इन्हां दे वल्लों किसानों दे वल्लों भी आके कहा जा रहा है कि हुण असीं मीटिंग दे लई दिल्ली नहीं जावांगे, तो उही साडे नाल इत्थे चंडीगढ़ आउण, तो तुहानूं लगता कि हुण जाना चाहिए? मैनू तो लगता भी जाना तो चाहिए, जे गलबात हुंदी है कोई इस गल च निमण वाली गल नहीं, कोई इस गल च हेठी वाली गल नहीं, जे वो गलबात करके किसानां दे मसले जिहड़े सुलझाउंदी है सरकार तां बैठ के सुलझा लेने चाहिए न, ते जे वो अड़ियल वतीरे नाल है कोई उन्हां दे मन च ये है भी असीं इत्थे सद लांगे जां इत्थे आउण ओह जां ओह इत्थे आउण, ये गल्लां छड्ड के किसानां नूं भी सुहिरद होके
ਤੇ ਸਰਕਾਰ ਨੂੰ ਵੀ ਸਹਿਰਦ ਹੋ ਕੇ ਕਿਸਾਨਾਂ ਦੇ ਮਸਲੇ ਸੁਲਝਾਉਣੇ ਚਾਹੀਦੇ ਨੇ ਕਿਉਂਕਿ ਅੱਜ ਜਿਹੜਾ ਕਿਸਾਨ ਹੈ ਉਹ ਵਿਚਾਰਾ ਇੰਨਾ ਕਰਜ਼ਈ ਹੋ ਚੁੱਕਿਆ ਹੈ ਇੰਨਾ ਮਰ ਚੁੱਕਿਆ ਹੈ ਕਿ ਉਹ ਖੁਦਕਸ਼ੀਆਂ ਦੇ ਰਾਹ ਪੈ ਗਿਆ ਅੱਜ ਲੋੜ ਹੈ ਸਾਡੇ ਕਿਸਾਨ ਨੂੰ ਸਾਡੇ ਪੰਜਾਬ ਦੇ ਕਿਸਾਨ ਨੂੰ ਭਾਰਤ ਦੇ ਕਿਸਾਨ ਨੂੰ ਬਚਾਉਣ ਦੀ ਇਸ ਲਈ ਮੈਂ ਤਾਂ ਇਹ ਬੇਨਤੀ ਵੀ ਕਰਦਾ ਅਤੇ ਮੈਂ ਇਹ ਵੀ ਕਹਿਣਾ ਵੀ ਚੰਗੀ ਗੱਲ ਹੈ ਜੇ ਗੱਲਬਾਤ ਹੁੰਦੀ ਹੈ ਗੱਲਬਾਤ ਰਾਹੀਂ ਮਸਲਾ ਜਿਹੜਾ ਉਹ ਨਜਿੱਠ ਕੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨੀਆਂ ਜਾਣ ਅਤੇ ਜਿਹੜੀਆਂ ਵੀ ਉਹ ਗੱਲਾਂ ਕਰਦੇ ਆ ਵੈਸੇ ਤਾਂ ਕਿਸਾਨਾਂ ਦੀਆਂ ਸਾਰੀਆਂ ਗੱਲਾਂ ਜਾਇਜ਼ ਨੇ ਕਿਉਂਕਿ ਕਿਸਾਨ ਅੱਜ ਮਤਲਬ ਪਿਛਲੇ 73 ਸਾਲਾਂ ਤੋਂ 1947 ਤੋਂ ਲੈ ਕੇ ਪੀੜ੍ਹੀ ਦਰ ਪੀੜ੍ਹੀ ਕਮਜ਼ੋਰ ਹੁੰਦਾ ਤੁਰਿਆ ਗਿਆ ਕਾਰਨ ਇਹ ਕਿ ਸਮੇਂ ਦੀਆਂ ਸਰਕਾਰਾਂ ਨੇ ਕਿਸਾਨਾਂ ਨੂੰ ਜਿਣਸਾਂ ਦੇ ਭਾਅ ਕੀਮ ਸੂਚਕ ਮੁਤਾਬਕ ਨਹੀਂ ਦਿੱਤੇ ਉਹਨਾਂ ਦੀਆਂ ਲਾਗਤਾਂ ਵੱਧਦੀਆਂ ਗਈਆਂ ਅਤੇ ਕੀਮਤਾਂ ਨਹੀਂ ਵਧੀਆਂ ਇਸ ਕਰਕੇ ਉਹ ਜਿਹੜਾ ਪਾੜਾ ਸੀ ਉਹ ਕਰਜ਼ੇ ਦਾ ਰੂਪ ਧਾਰ ਗਿਆ ਅਤੇ ਕਿਸਾਨ ਅੱਜ ਇੰਨਾ ਮਰ ਚੁੱਕਿਆ ਇੰਨਾ ਕਰਜ਼ਈ ਹੋ ਚੁੱਕਿਆ ਕਿ ਉਹ ਖੁਦਕਸ਼ੀਆਂ ਦੇ ਰਾਹ ਪੈ ਗਿਆ ਅੱਜ ਜੇ ਸਾਡੇ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਹੈ ਸਾਡੇ ਦੇਸ਼ ਦੇ ਕਿਸਾਨ ਨੂੰ ਬਚਾਉਣਾ ਹੈ ਤਾਂ ਇੱਕੋ ਇੱਕ ਇਹੀ ਹੱਲ ਹੈ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਉਹ ਪਹਿਲ ਦੇ ਆਧਾਰ 'ਤੇ ਮੰਨ ਕੇ ਸਰਕਾਰ ਆਪਣਾ ਮਤਲਬ ਫਰਜ਼ ਅਦਾ ਕਰੇ ਤੁਸੀਂ ਕਿਸਾਨਾਂ ਨੂੰ ਬਚਾਉਣ ਦੀ ਗੱਲ ਕਰ ਰਹੇ ਹੋ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਲੀਡਰ ਜਿਹੜੇ ਆ ਇਕੱਠੇ ਹੋਣੇ ਚਾਹੀਦੇ ਆ ਤਾਂ ਜੋ ਕਿਸਾਨੀ ਪੰਜਾਬ ਦੀ ਬਚ ਸਕੇ ਸ਼ੰਭੂ ਮੋਰਚਾ ਲੱਗਿਆ ਦੀਪ ਸਿੱਧੂ ਦੇ ਵੱਲੋਂ ਵੀ ਆਵਾਜ਼ ਦਿੱਤੀ ਗਈ ਸੀ ਤੁਸੀਂ ਜਿਨ੍ਹਾਂ ਦੇ ਨਾਲ ਆਏ ਹੋ ਸੁਖਪਾਲ ਸਿੰਘ ਖਹਿਰਾ ਹੋਣੀ ਉਹਨਾਂ ਨੂੰ ਵੀ ਉਹਨਾਂ ਨੇ ਆਵਾਜ਼ ਦਿੱਤੀ ਸੀ ਕਿ ਆਪਾਂ ਇੱਕ ਮੰਚ 'ਤੇ ਇਕੱਠੇ ਹੋਈਏ ਤੁਸੀਂ ਉੱਥੇ ਗਏ ਵੀ ਸੀ ਸੁਖਪਾਲ ਸਿੰਘ ਹੋਰਾਂ ਦੇ ਨਾਲ ਉਸ ਤੋਂ ਬਾਅਦ ਮੀਟਿੰਗ ਵੀ ਹੋਈ ਕੋਈ ਗੱਲਬਾਤ ਬਣੀ ਉਹਨਾਂ ਦੇ ਨਾਲ ਗੱਲਬਾਤ ਤਾਂ ਇਹ ਹੈ ਜੀ ਵੀ ਉਹ ਕੋਸ਼ਿਸ਼ ਕਰਦੇ ਵਿਚਾਰੇ ਸਾਰੇ ਦੀਪ ਸਿੱਧੂ ਵਰਗਿਆਂ ਦੀ ਚੰਗੀ ਕੋਸ਼ਿਸ਼ ਹੈ ਉਹ ਕਿਉਂਕਿ ਅੱਜ ਲੱਗਦਾ ਸਾਰੇ ਲੋਕਾਂ ਨੂੰ ਪੰਜਾਬ ਦੇ ਸਾਰੇ ਆਵਾਮ ਨੂੰ ਪੰਜਾਬ ਦੇ ਜਿਹੜੇ ਬੁੱਧੀਜੀਵੀ ਲੋਕ ਨੇ ਪੰਜਾਬ ਦੇ ਜਿਹੜੇ ਕੁਛ ਪੜ੍ਹੇ ਲਿਖੇ ਲੋਕ ਨੇ ਜਾਂ ਜਿਹੜੇ ਚਾਹੁੰਦੇ ਨੇ ਪੰਜਾਬ ਨੂੰ ਬਚਾਉਣਾ ਉਹਨਾਂ ਨੂੰ ਅੱਜ ਲੱਗਦਾ ਹੈ ਕਿ ਜਿਹੜੀਆਂ ਇਹ ਪਾਰਟੀਆਂ ਮਤਲਬ ਪਿਛਲੀਆਂ ਪਾਰਟੀਆਂ ਅਕਾਲੀ ਹੈ ਕਾਂਗਰਸ ਹੈ ਜਾਂ ਹੋਰ ਹੈ ਉਹਨਾਂ 'ਚ ਜਿਹੜੇ ਬੰਦੇ ਸੀ ਉਹਨਾਂ ਨੇ ਪਾਰਟੀਆਂ ਨੂੰ ਆਪਦੇ ਘਰ ਦੀ ਪਾਰਟੀ ਬਣਾ ਲਿਆ ਬੇਸ਼ੱਕ ਉਹ ਕਾਂਗਰਸ 'ਚ ਕੈਪਟਨ ਸਾਹਿਬ ਹੈ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ ਲੋਕਾਂ ਦੇ ਹੱਕਾਂ ਲਈ ਲੜਦੀ ਸੀ ਪਰ ਉਹ ਬਾਦਲ ਕਹਿੰਦੇ ਆਪਦੀ ਪ੍ਰੋਪਰਟੀ ਬਣਾ ਲਈ ਆਪ ਜਿਹਨੂੰ ਮਰਜ਼ੀ ਉਹਨੂੰ ਕੱਢ ਦਿੰਦੇ ਨੇ ਜਿਹਨੂੰ ਮਰਜ਼ੀ ਲੈ ਆਉਂਦੇ ਨੇ ਜਿਵੇਂ ਮਰਜ਼ੀ ਉਹ ਕੰਮ ਚਲਾਉਂਦੇ ਨੇ ਇਸ ਕਰਕੇ ਅੱਜ ਜਿਹੜੀਆਂ ਪਾਰਟੀਆਂ ਉਹ ਤੈਸ ਨੈਸ ਹੋ ਰਹੀਆਂ ਅਤੇ ਪਾਰਟੀਆਂ ਤੋਂ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਉੱਠ ਚੁੱਕਿਆ ਮੀਟਿੰਗ ਦੇ ਵਿੱਚ ਗੱਲਬਾਤ ਕੀ ਹੋਈ ਅਤੇ ਕੋਸ਼ਿਸ਼ ਜਾਰੀ ਹੈ ਹਲੇ ਵੀ ਇਕੱਠੇ ਹੋਵੋਗੇ ਜਾਂ ਕਿੱਦਾਂ ਹਾਂ ਗੱਲਬਾਤ ਇਹੀ ਹੋਈ ਸੀ ਮਤਲਬ ਦੀਪ ਸਿੱਧੂ ਨੇ ਇਹ ਗੱਲ ਆਖੀ ਸੀ ਮੈਂ ਸਾਰੀਆਂ ਉਹਨਾਂ ਧਿਰਾਂ ਕੋਲ ਉਹਨਾਂ ਆਦਮੀਆਂ ਕੋਲ ਜਾਊਂਗਾ ਜਿਹੜੇ ਪੰਜਾਬ ਲਈ ਸੁਹਿਰਦ ਹੈ ਬੇਸ਼ੱਕ ਉਹ ਡਾਕਟਰ ਧਰਮਵੀਰ ਗਾਂਧੀ ਹੋਣ ਬੇਸ਼ੱਕ ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣ ਸਰਦਾਰ ਪ੍ਰਗਟ ਸਿੰਘ ਹੋਣ ਨਵਜੋਤ ਸਿੰਘ ਸਿੱਧੂ ਹੋਣ ਕਮਰ ਸੰਧੂ ਜੀ ਅਤੇ ਮਤਲਬ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਬੈਂਸ ਭਰਾ ਜਾਂ ਅਸੀਂ ਜਿਹੜੇ ਮਤਲਬ ਬਾਗੀ ਐੱਮ ਐੱਲ ਏ ਹਾਂ ਸਾਰਿਆਂ ਕੋਲ ਜਾ ਕੇ ਅਸੀਂ ਮਤਲਬ ਕੋਸ਼ਿਸ਼ ਕਰਾਂਗੇ ਪੰਜਾਬ ਦੇ ਸਿਸਟਮ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਲੋਕ ਪਹਿਲਾਂ ਵੀ ਇਕੱਠੇ ਹੋ ਚੁੱਕੇ ਨੇ ਬੈਂਸ ਖਹਿਰਾ ਗਾਂਧੀ ਇਹ ਲੋਕ ਪਹਿਲਾਂ ਵੀ ਇਕੱਠੇ ਹੋ ਚੁੱਕੇ ਨੇ ਪਰ ਕੁਝ ਸੀਟਾਂ ਦੀ ਵੰਡ ਨੂੰ ਲੈ ਕੇ ਇਹ ਲੋਕ ਅਲੱਗ ਹੋ ਗਏ ਕਿ ਹੁਣ ਲੋਕ ਕਿਸ ਤਰੀਕੇ ਦੇ ਨਾਲ ਇਹਨਾਂ ਤੋਂ ਉਮੀਦ ਰੱਖਣ ਨਹੀਂ ਮੈਂ ਤਾਂ ਇਹਨਾਂ ਨੂੰ ਵੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਸੀਟਾਂ ਸੂਟਾਂ ਦਾ ਖਿਆਲ ਛੱਡੋ ਯਾਰ ਛੱਡੋ ਅਹੁਦੇਦਾਰੀਆਂ ਮਤਲਬ ਲੜਾਈ ਹੈ ਜਿਹੜੀ ਸਾਡੀ ਪੰਜਾਬ ਨੂੰ ਬਚਾਉਣ ਦੀ ਅੱਜ ਅੱਜ ਸਾਡੀ ਪੰਜਾਬੀ ਭਾਸ਼ਾ ਖਤਮ ਹੋ ਰਹੀ ਹੈ ਸਾਡਾ ਪੰਜਾਬ ਦਾ ਕਿਸਾਨ ਖਤਮ ਹੋ ਰਿਹਾ ਮਜ਼ਦੂਰ ਖਤਮ ਹੋ ਰਿਹਾ ਨੌਜਵਾਨ ਹੈ ਜਿਹੜਾ ਉਹ ਬੇਰੁਜ਼ਗਾਰੀ ਕਰਕੇ ਵਿਚਾਰਾ ਧੱਕੇ ਖਾ ਰਿਹਾ ਨਸ਼ਿਆਂ ਦੀ ਭਰਮਾਰ ਹੈ ਕੁਛ ਬੇਰੁਜ਼ਗਾਰ ਜਿਹੜੇ ਬੱਚੇ ਆ ਵਿਚਾਰੇ ਫੋਰਨ ਕੰਟਰੀਆਂ ਨੂੰ ਭੱਜ ਰਹੇ ਨੇ ਇਸ ਕਰਕੇ ਅੱਜ ਲੋੜ ਹੈ ਕਿ ਪੰਜਾਬ ਨੂੰ ਬਚਾਇਆ ਜਾਵੇ ਮੈਂ ਤਾਂ ਇਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਸਾਰੇ ਸੁਹਿਰਦ ਲੋਕ ਇਮਾਨਦਾਰ ਲੋਕ ਇਕੱਠੇ ਹੋ ਕੇ ਆਪਦਾ ਮੁਸਾਜ ਛੱਡ ਕੇ ਆਪਦਾ ਮਤਲਬ ਹਿੱਤ ਛੱਡ ਕੇ ਪੰਜਾਬ ਨੂੰ ਬਚਾਉਣ ਵਾਸਤੇ ਇਕੱਠੇ ਹੋਈਏ ਆਪਾਂ ਸਾਰੇ ਅਤੇ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੀ ਜਵਾਨੀ ਨੂੰ ਬਚਾਈਏ ਸੁਖਪਾਲ ਸਿੰਘ ਖਹਿਰਾ ਇਕੱਠੇ ਹੋ ਕੇ ਕਾਂਗਰਸ ਦੇ ਨਾਲ ਉੱਥੇ ਜੰਤਰ ਮੰਤਰ 'ਤੇ ਧਰਨਾ ਵੀ ਦੇਣ ਗਏ ਸੀ ਪਰ ਤੁਹਾਡੀ ਜਿਹੜੀ ਪੁਰਾਣੀ ਪਾਰਟੀ ਆ ਆਮ ਆਦਮੀ ਪਾਰਟੀ ਉਹਦੇ ਵਿੱਚ ਨਵੇਂ ਜਿਹੜੇ ਜੁਆਇਨ ਕਰਕੇ ਆਏ ਅਨਮੋਲ ਗਗਨ ਮਾਨ ਉਹਨਾਂ ਨੇ ਖਹਿਰਾ 'ਤੇ ਕਾਫੀ ਤਿੱਖੇ ਜਿਹੜੇ ਸ਼ਬਦੀ ਵਾਰ ਕੀਤੇ ਨੇ ਕਿਵੇਂ ਦੇਖਦੇ ਹੋ ਕਿ ਇਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕਹਿਣਾ ਜਾਂ ਖਹਿਰਾ ਦੀ ਛਵੀ ਨੂੰ ਉਹਨਾਂ ਦੇ ਵੱਲੋਂ ਟੀਸ ਪਹੁੰਚਾਉਣਾ ਤੁਹਾਨੂੰ ਕੀ ਲੱਗਦਾ ਮੈਂ ਤਾਂ ਇਹ ਗਲਤ ਗੱਲ ਕਹਿਣਾ ਵੀ ਕਿਸੇ ਨੂੰ ਕਹਿਣਾ ਉਹ ਤਾਂ ਆਪੋ ਆਪਣੇ ਪਹਿਲੀ ਗੱਲ ਦਾ ਖਿਆਲ ਹੈ ਦੂਜੀ ਗੱਲ ਇਹ ਕਿ ਜਿੱਦਾਂ ਵਿਧਾਨ ਸਭਾ 'ਚ ਮਤਾ ਪਾਇਆ ਅਸੀਂ ਸਾਰੇ ਕਹਿੰਦੇ ਸੀ
तकरीबन 15 MLA भी कैप्टन ने विश्वास नहीं सी 114 नूं भी कैप्टन साहब ऐ मतलब एडा बड़ा कदम चक लैणगे भी वो मते नूं रद्द कर देणगे ये मता पाओ जी मता पाओ। मैं भी 2-3 वारी वाइड दे तौर ते होर मतलब कोशिश कीती कि उन्हां ताईं आवाज पजावां एक विधानसभा दे नूं दा सैशन स्पैशल सैशन सद के मता पाया जावे ते जदों उन्हां ने मता पाता ਤਾਂ ਮਤਲਬ ਸਾਰਿਆਂ ਨੇ ਇਹਦੀ ਹਮਾਇਤ ਕੀਤੀ ਕਿਉਂਕਿ ਸਾਰੇ ਕਿਸਾਨਾਂ ਨਾਲ ਹੀ ਹੈ ਅਸੀਂ ਜਿਹੜੇ ਜੁੜ ਕੇ ਆਏ ਹਾਂ ਸਾਨੂੰ ਮਾਣਯੋਗ ਕਿਸਾਨਾਂ ਨੇ ਜਿਤਾ ਕੇ ਇੱਥੇ ਭੇਜਿਆ ਅਤੇ ਪੂਰੇ ਪੰਜਾਬ ਦੇ ਵਿੱਚ ਕਿਉਂਕਿ ਕਿਸਾਨੀ ਦਾ ਹੀ ਬੋਲਬਾਲਾ ਹੈ ਮਜ਼ਦੂਰਾਂ ਦਾ ਬੋਲਬਾਲਾ ਹੈ ਸਾਡੇ ਦਲਿਤ ਭਰਾਵਾਂ ਦਾ ਬੋਲਬਾਲਾ ਹੈ ਜੇ ਅਸੀਂ ਉਹਨਾਂ ਦੀਆਂ ਮੰਗਾਂ ਵੱਲ ਹੀ ਨਹੀਂ ਧਿਆਨ ਦੇਵਾਂਗੇ ਉਹਨਾਂ ਦੇ ਮਸਲਿਆਂ ਵੱਲ ਹੀ ਨਹੀਂ ਧਿਆਨ ਦੇਵਾਂਗੇ। ਕਹਿੰਦੇ ਕੈਪਟਨ ਅਸਤੀਫਾ ਦੇ ਦੇਵੇ ਅਸੀਂ ਸਾਰੇ ਹੱਲ ਕਰ ਦਾਂਗੇ। ਚਲੋ ਹੋ ਸਕਦਾ ਕਰਦੇ ਹੱਲ ਮੈਂ ਤਾਂ ਕਹਿ ਨਹੀਂ ਸਕਦਾ ਪਰ ਕੈਪਟਨ ਸਾਹਿਬ ਨਾਲ ਜਿਹੜੇ ਦਿੱਲੀ ਜਾਣ ਵਾਲੀ ਗੱਲ ਹੈ ਉਹ ਮੈਂ ਵੀ ਗਿਆ ਸੀ ਅਤੇ ਮਤਲਬ ਇਹ ਕੋਈ ਮੈਂ ਢੀਂਡ ਸਾਹਿਬ ਆਪਣਾ ਖਹਿਰਾ ਸਾਹਿਬ ਕਰਕੇ ਨਹੀਂ ਗਿਆ ਜਾਂ ਕਿਸੇ ਹੋਰ ਕਰਕੇ ਨਹੀਂ ਗਿਆ ਮੈਂ ਸਾਡੀ ਕਿਸਾਨੀ ਲਈ ਗਿਆ ਸੀ ਕਿਉਂਕਿ ਵਿਧਾਨ ਸਭਾ ਦੇ ਵਿੱਚ ਉਹਦੇ ਗੱਲ ਹੋਈ ਸੀ ਇਹ ਵੀ ਆਪਾਂ ਮਤਾ ਪਾਸ ਕਰਕੇ ਇਹ ਮਤੇ ਦੀਆਂ ਕਾਪੀਆਂ ਪਹਿਲਾਂ ਗਵਰਨਰ ਨੂੰ ਦੇਵਾਂਗੇ ਫਿਰ ਹੋ ਸਕਿਆ ਤਾਂ ਰਾਸ਼ਟਰਪਤੀ ਨੂੰ ਮਿਲਾਂਗੇ ਪ੍ਰਧਾਨ ਮੰਤਰੀ ਨੂੰ ਮਿਲਾਂਗੇ ਜੇ ਦਿੱਲੀ ਜਾ ਕੇ ਆਪਾਂ ਨੂੰ ਕੋਈ ਹੋਰ ਵੀ ਪ੍ਰਦਰਸ਼ਨ ਕਰਨਾ ਪਿਆ ਉਹ ਵੀ ਕਰਾਂਗੇ ਅਤੇ ਰਾਸ਼ਟਰਪਤੀ ਨੇ ਜਦੋਂ ਸਮਾਂ ਦੇ ਕੇ ਨਹੀਂ ਮਿਲਿਆ ਤਾਂ ਉੱਥੇ ਉਹ ਪ੍ਰਦਰਸ਼ਨ ਕਰਨਗੇ ਅਤੇ ਉਹ 'ਚ ਅਸੀਂ ਵੀ ਸ਼ਾਮਿਲ ਹੋਏ ਸੀ ਵੀ ਹਾਂ ਯਾਰ ਇਹ ਕਿਸਾਨਾਂ ਦਾ ਮਸਲਾ ਹੈ ਕਿਸਾਨਾਂ ਦੇ ਮਸਲੇ ਵਾਸਤੇ ਜਿੱਥੇ ਵੀ ਜਾਣਾ ਪਵੇ ਉੱਥੇ ਜਾਵਾਂਗੇ। ਦਾ ਫਾਇਦਾ ਕੀ ਹੋਇਆ? 4 ਬੰਦਿਆਂ ਨੇ ਸਪੀਚ ਦਿੱਤੀ ਤਾਂ ਲੋਕ ਵਾਪਸ ਆ ਗਏ, ਉਸ ਧਰਨੇ ਦਾ ਫਾਇਦਾ ਕੀ? ਨਹੀਂ ਫਾਇਦਾ ਤਾਂ ਇਹੀ ਹੈ ਜੀ, ਤੁਹਾਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨੂੰ ਮਿਲਣਾ ਚਾਹੀਦਾ ਸੀ ਰਾਸ਼ਟਰਪਤੀ ਦੀ ਬਜਾਏ? ਮੈਨੂੰ ਲੱਗਦਾ ਹੈ ਪਰ ਇਹ ਮਤਲਬ ਇਹ ਉਹ ਕਹਿੰਦੇ ਵੀ ਕੈਪਟਨ ਸਾਹਿਬ ਕਹਿੰਦੇ ਵੀ ਪੌੜੀ ਦਰ ਪੌੜੀ ਹੈ ਮਤਲਬ ਸਟੈਪ ਬਾਈ ਸਟੈਪ ਚੱਲਾਂਗੇ। ਉਹਨਾਂ ਨੇ ਇੱਥੇ ਵਿਧਾਨ ਸਭਾ 'ਚ ਆਖਿਆ ਸੀ ਵੀ ਜਿਹੜਾ ਰਾਸ਼ਟਰਪਤੀ ਤਾਂ ਆਖਰੀ ਹੈ, ਰਾਸ਼ਟਰਪਤੀ ਤਾਂ ਆਖਰੀ ਪੌੜੀ ਹੈਗੀ ਹੈ ਕਿਉਂਕਿ ਰਾਸ਼ਟਰਪਤੀ ਨੇ ਹੀ ਪਾਸ ਕਰਨਾ ਹੁੰਦਾ। ਰਾਸ਼ਟਰਪਤੀ ਤੁਹਾਨੂੰ ਵੀ ਪਤਾ ਕਿ ਰਾਸ਼ਟਰਪਤੀ ਜਿਹੜੇ ਇਸ ਵਕਤ ਭੂਮਿਕਾ ਉਹ ਰਬੜ ਦੀ ਮੋਹਰ ਵਾਲੀ ਹੈਗੀ ਹੈ, ਜੋ ਕੁਝ ਕਰ ਰਹੇ ਨੇ ਉਹ ਸਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਮੈਂ ਦੱਸਦਾ ਨਾ ਵੀ ਰਾਸ਼ਟਰਪਤੀ ਹੈ ਤਾਂ ਰਬੜ ਦੀ ਮੋਹਰ, ਮੋਹਰ ਵੀ ਤਾਂ ਜੇ ਲਾਵਾਂਗੇ ਫਿਰ ਲੱਗੂਗੀ ਨਾ, ਜੇ ਕੋਈ ਉਹ ਮੋਹਰ ਉਹਨਾਂ ਹੀ ਲਾਉਣੀ ਹੈ ਨਾ ਨਰਿੰਦਰ ਮੋਦੀ। ਇੱਕ ਮਿੰਟ ਮੇਰੀ ਤਾਂ ਗੱਲ ਸੁਣੋ ਵੀ ਉਹ ਜਿੱਦਾਂ ਅਸੀਂ ਮਤਾ ਰੱਦ ਕੀਤਾ ਹੈ, ਮਤਾ ਰੱਦ ਕਰਨ ਵਾਸਤੇ ਗਵਰਨਰ ਵੀ ਰਬੜ ਦੀ ਮੋਹਰੀ ਹੈ, ਸਾਰੇ ਗਵਰਨਰ ਕੋਲ ਗਏ, ਸਾਰੀਆਂ ਪਾਰਟੀਆਂ ਗਈਆਂ, ਸਾਰੇ MLA ਗਏ, ਤਕਰੀਬਨ 115 ਦੇ 115, ਦੋ ਤਾਂ ਆਈ ਨਹੀਂ ਭਾਜਪਾ ਵਾਲੇ ਤਾਂ BJP ਵਾਲੇ ਤਾਂ, ਅਤੇ 115 ਦੇ 15 ਸਾਰੀਆਂ ਪਾਰਟੀਆਂ ਮੂਹਰੇ, LOP ਆਮ ਆਦਮੀ ਪਾਰਟੀ ਦਾ ਸਮੇਤ, ਆਮ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੈਂਸ ਭਰਾ, ਮਤਲਬ ਅਸੀਂ ਸਾਰੇ, ਅਤੇ ਮਤਲਬ ਸਾਰੇ ਕਾਂਗਰਸੀ ਭਰਾ MLA ਜਿਹੜੇ ਸਾਰੇ ਮਤਲਬ ਮਿਲਣ ਕੈਪਟਨ ਦੇ ਸਮੁੱਚੀ ਸਾਰੇ 15 MLA ਗਏ ਹਾਂ, ਉਹ ਵੀ ਰਬੜ ਦੀ ਮੋਹਰ ਸੀ, ਉੱਥੇ ਸਾਰੇ ਗਏ। ਉੱਥੇ ਇਹ ਗੱਲ ਹੋਈ ਵੀ ਹੁਣ ਗਵਰਨਰ ਤੋਂ ਬਾਅਦ ਹੈ ਜਿਹੜਾ ਇਹ ਮਤਾ ਜਿਹੜਾ ਰਾਸ਼ਟਰਪਤੀ ਨੂੰ ਜਾਊਗਾ, ਕਿਉਂਕਿ ਗਵਰਨਰ ਤਾਂ ਭੇਜਦੇ ਹੀ ਰਾਸ਼ਟਰਪਤੀ ਨੂੰ ਹੁੰਦਾ, ਰਾਸ਼ਟਰਪਤੀ ਨੂੰ ਜਾਊਗਾ। ਇਹ ਤੋਂ ਗਵਰਨਰ ਨੂੰ ਆਪਾਂ ਬੇਨਤੀ ਕਰੀਏ ਵੀ ਅਸੀਂ ਰੱਦ ਕਰਤਾ ਇਹ ਮਤਾ ਰਾਸ਼ਟਰਪਤੀ ਨੂੰ ਭੇਜ, ਫਿਰ ਰਾਸ਼ਟਰਪਤੀ ਨੂੰ ਮਿਲਣ ਦਾ ਹੱਕ ਸੀ ਵੀ ਰਾਸ਼ਟਰਪਤੀ ਉਹਦੇ ਵਿਚਾਰ ਕਰਨ ਵਾਸਤੇ ਪ੍ਰਧਾਨ ਮੰਤਰੀ ਨੂੰ ਭੇਜੇ। ਰਾਸ਼ਟਰਪਤੀ ਜੇ ਮਿਲਦਾ ਸੀ ਉਹਨੂੰ ਐਂ ਕਹਿੰਦੇ ਵੀ ਜਿਹੜਾ ਮਤਾ ਉਹ ਹੈ ਤੁਸੀਂ ਗਵਰਨਰ ਤੋਂ ਮੰਗਾਓ ਅਤੇ ਮੰਗਾ ਕੇ ਮਤਲਬ ਉਹਨੂੰ ਪ੍ਰਧਾਨ ਮੰਤਰੀ ਨੂੰ ਭੇਜੋ ਅਤੇ ਲਿਖੋ ਉਹਦੇ 'ਤੇ ਕਿ ਪੰਜਾਬ ਦਾ ਕਿਸਾਨ ਇਹਦੇ ਨਾਲ ਤਬਾਹ ਹੋ ਜੂਗਾ, ਅੱਜ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਅਤੇ ਇਹਦੇ ਦੁਬਾਰੇ ਗੌਰ ਹੋਊ। ਪਰ ਉੱਥੋਂ ਆਮ ਆਦਮੀ ਪਾਰਟੀ ਬਾਹਰ ਆ ਕੇ ਕਹਿੰਦੀ ਕੈਪਟਨ ਦੇ ਇਸ ਮਤੇ ਦੇ ਨਾਲ ਕੋਈ ਹੱਲ ਨਹੀਂ ਹੋਣਾ, ਇਹ ਡਰਾਮੇਬਾਜ਼ੀ ਕਰ ਰਹੇ ਆ। ਨਹੀਂ ਮਤਾ ਤਾਂ ਮਤਾ ਪਾਉਣ ਦੀਆਂ ਸਾਰੇ ਆਮ ਆਦਮੀ ਪਾਰਟੀ ਵੀ ਕਹਿੰਦੀ ਸੀ, ਅਸੀਂ ਸਾਰਾ ਪੰਜਾਬ ਕਹਿੰਦਾ ਸੀ ਵੀ ਮਤਾ ਪਾਵੇ, ਮਤਾ ਪਾਉਣ, ਜੇ ਉਹਨਾਂ ਨੂੰ ਪਤਾ ਸੀ ਵੀ ਡਰਾਮੇਬਾਜ਼ੀ ਹੈ ਫਿਰ ਉਹ ਗਵਰਨਰ ਦੇ ਕਿਉਂ ਗਏ? ਗਵਰਨਰ ਤੱਕ ਜਾਣਾ ਹੀ ਨਹੀਂ ਸੀ, ਉੱਥੇ ਹੀ ਕਹਿ ਦੇਣਾ ਸੀ ਵੀ ਉਹ ਤਾਂ ਡਰਾਮੇਬਾਜ਼ੀ ਆ, ਭੰਨ ਜਾਂਦੇ ਭਾਈ ਇਹ ਤਾਂ ਡਰਾਮੇਬਾਜ਼ੀ ਕਰਦਾ। ਇੱਕ ਪਾਸੇ ਤਾਂ ਗਵਰਨਰ ਕੋਲ ਜਾਂਦੇ ਹਾਂ, ਗਵਰਨਰ ਛੱਡ ਵੱਡਾ ਕਿ ਰਾਸ਼ਟਰਪਤੀ, ਰਾਸ਼ਟਰਪਤੀ ਕੋਲ ਤਾਂ ਅਸੀਂ ਜਾਂਦੇ ਨਹੀਂ ਅਤੇ ਗਵਰਨਰ ਕੋਲ ਜਾਂਦੇ ਹਾਂ ਇਹ ਬਾਹਰ ਆ ਕੇ ਕਹਿ ਤਾ ਡਰਾਮੇ। ਹਾਂ ਮਤਲਬ ਗਵਰਨਰ ਜਿਹੜਾ ਹੈ ਗਵਰਨਰ ਕੋਲ, ਕਿਉਂਕਿ ਪ੍ਰਕਿਰਿਆ ਤਾਂ ਉਹੀ ਹੈ ਨਾ ਜਿਹੜੀ ਪ੍ਰਕਿਰਿਆ ਹੈ, ਜਿਹੜੀ ਮੈਂ ਤੁਹਾਨੂੰ ਆਖਿਆ ਵੀ ਸਟੈਪ ਬਾਈ ਸਟੈਪ ਜਾਣਾ, ਜਿਹੜਾ ਪ੍ਰਕਿਰਿਆ ਤਾਂ ਇਹੀ ਹੈ ਵੀ ਗਵਰਨਰ ਉੱਤੇ ਮੋਹਰ ਲਾਉਂਦਾ ਹੈ, ਬੇਸ਼ੱਕ ਉਹ ਰਾਵੜ ਦੀ ਮੋਹਰ ਹੈ ਅਤੇ ਬੇਸ਼ੱਕ ਲੱਕੜ ਦੀ ਹੈ, ਜਦੋਂ ਉਹ ਮਤਲਬ ਗਵਰਨਰ ਭੇਜੂਗਾ ਰਾਸ਼ਟਰਪਤੀ ਨੂੰ, ਕਿਉਂਕਿ ਉਹਦਾ ਉਹ ਪ੍ਰਧਾਨ ਮੰਤਰੀ ਨਾਲ ਸੰਬੰਧ ਨਹੀਂ, ਰਾਸ਼ਟਰਪਤੀ ਉਹਦੇ ਲਿਖ ਕੇ ਭੇਜੂ ਵੀ ਪੰਜਾਬ ਦੀ ਸਰਕਾਰ ਨੇ ਆਹ ਮਤਾ ਜਿਹੜਾ ਰੱਦ ਕਰਤਾ, ਇਸ ਲਈ ਇਹਦੇ ਇਹਨੂੰ ਦੁਬਾਰੇ ਘੋਖਿਆ ਜਾਵੇ, ਵਿਚਾਰਿਆ ਜਾਵੇ, ਸੋਧ ਕੀਤੀ ਜਾਵੇ, ਅਮੈਂਡਮੈਂਟ ਕੀਤੀ ਜਾਵੇ, ਤਾਂ ਉਹ ਇਸ ਕਰਕੇ ਰਾਸ਼ਟਰਪਤੀ ਨੂੰ ਮਿਲਣ ਦਾ ਸਮਾਂ ਦਿੱਤਾ। ਜੇ ਰਾਸ਼ਟਰਪਤੀ ਨਹੀਂ ਮਿਲਿਆ ਤਾਂ ਉੱਥੇ ਬੈਠ ਕੇ ਬੈਠਣਾ 2-4 ਘੰਟੇ ਸੀ, ਮਿਲਣ ਗਏ ਸੀ ਨਹੀਂ ਮਿਲਿਆ, ਰੋਸ ਕਰਕੇ ਆ ਗਏ, ਅਤੇ ਫਿਰ ਹੋਰ ਕੀ, ਮੈਂ ਤਾਂ ਇਹ ਵੀ ਆਖਿਆ ਸੀ ਵੀ ਮਤਲਬ ਪੱਕੇ ਹੀ ਬਹਿ ਜਾਓ ਯਾਰ ਇੱਥੇ, ਹੋਰ ਕੀ ਹੈ ਮਤਲਬ ਆਪਾਂ ਜੰਤਰ ਮੰਤਰ ਦੇ ਪੱਕੇ ਬਹਿ ਜਾਓ ਸਾਰੇ। ਮੈਂ ਕਾਂਗਰਸ ਦੇ 5-7 MLA ਨੂੰ ਕਿਹਾ ਸੀ, ਕਹਿੰਦੇ ਵੀ ਹਾਂ ਬੈਠਣਾ ਚਾਹੀਦਾ, ਅਤੇ ਮੈਂ ਆਖਿਆ ਵੀ ਤੁਸੀਂ 70
80 ਐਮ ਐਲ ਏ ਹੋ, ਚਲੋ 10 ਮਿਨਿਸਟਰ ਲਾ ਲਓ 70 ਐਮ ਐਲ ਏ ਹੋ, 10 ਤੁਸੀਂ ਬਹਿ ਜਾ ਕਰੋ ਰੋਜ਼, 7 ਦਿਨ ਹੋ ਗਏ ਅਤੇ ਇੱਕ ਤਾਂ ਅਸੀਂ ਆ ਜਾ ਕਰਾਂਗੇ, 11 ਬੰਦੇ ਬਹਿ ਜਾ ਕਰਾਂਗੇ ਰੋਜ਼, ਇੱਕ ਮਿਨਿਸਟਰ ਬਹਿ ਜਾ ਕਰੂ, ਕਿਤੇ ਜਿਹਦੇ ਨਾ ਆਏ ਉਹਦੇ ਅਸੀਂ ਵੀ ਆਉਣ ਵਾਲੇ, ਬਾਕੀ ਐਮ ਐਲ ਏ ਵੀ ਆ, ਤੁਸੀਂ ਇਕੱਲੋ ਚਲੋ ਕਾਂਗਰਸ ਵਾਲੇ ਦਾ ਬੈਠੋ, ਮਤਲਬ ਅਸੀਂ ਤੁਹਾਡੀ ਹਮਾਇਤ ਕਰਾਂਗੇ, ਅਸੀਂ ਬੈਠਾਂਗੇ ਆ ਕੇ ਨਾਲ, ਕਿਉਂਕਿ ਸਾਡੇ ਕਿਸਾਨਾਂ ਨੂੰ ਬਚਾਉਣ ਵਾਸਤੇ ਸਾਨੂੰ ਕੁਛ ਵੀ ਕਰਨਾ ਪਵੇ, ਕੋਈ ਪਾਰਟੀ ਨਹੀਂ ਸਾਡੀ ਕਿਸਾਨਾਂ ਨੂੰ ਬਚਾਉਣ ਵਾਸਤੇ, ਕੋਈ ਹਮੇ ਨਹੀਂ, ਕੋਈ ਹੰਕਾਰ ਨਹੀਂ, ਕੋਈ ਸਾਡੀ ਲੀਡਰਸ਼ਿਪ ਨਹੀਂ, ਕੋਈ ਮੇਰੇ 'ਚ ਐਂ ਨਹੀਂ ਵੀ ਮੈਂ ਐਮ ਐਲ ਏ ਹਾਂ, ਮੈਂ ਕਿਸਾਨਾਂ ਵਾਸਤੇ ਮਤਲਬ ਹਰ ਕੁਰਬਾਨੀ ਕਰਨ ਲਈ ਤਿਆਰ ਹਾਂ। ਵਿਧਾਨ ਸਭਾ ਚੋਣਾਂ ਲਈ ਕਿਸ ਤਰ੍ਹਾਂ ਕੀ ਤਿਆਰੀ ਹੈ ਤੁਸੀਂ ਖਹਿਰਾ ਸਾਹਿਬ ਦੇ ਨਾਲ ਚੱਲ ਰਹੇ ਹੋ? 2022 'ਚ ਤਿਆਰੀ ਤਾਂ ਮਤਲਬ ਇਹੀ ਹੈ ਵੀ ਕਿਸਾਨਾਂ ਨੂੰ ਬਚਾ ਲਈਏ, ਪਹਿਲਾਂ ਚੋਣਾਂ ਤਾਂ ਪਿੱਛੇ ਰਹਿ ਗਈਆਂ, ਅੱਜ ਸਾਡੀ ਕਿਸਾਨੀ ਤਬਾਹ ਹੋ ਰਹੀ ਹੈ, ਅੱਜ ਸਾਨੂੰ ਲੋੜ ਹੈ ਸਾਡੇ ਪੰਜਾਬ ਨੂੰ ਬਚਾਇਆ ਜਾ ਸਕੇ, ਸਾਡੇ ਪੰਜਾਬ ਦਾ ਪਾਣੀ, ਸਾਡੇ ਪੰਜਾਬ ਦਾ ਸੱਭਿਆਚਾਰ, ਸਾਡੇ ਪੰਜਾਬ ਦੀ ਬੋਲੀ, ਸਾਡੇ ਪੰਜਾਬ ਦਾ ਕਿਸਾਨ, ਸਾਡੇ ਪੰਜਾਬ ਦਾ ਮਜ਼ਦੂਰ ਅੱਜ ਬਚਾਉਣ ਦੀ ਲੋੜ ਹੈ। ਵੋਟਾਂ ਤਾਂ ਆਪੇ ਆਉਂਦੀਆਂ ਰਹਿੰਦੀਆਂ ਜਾਂਦੀਆਂ ਰਹਿੰਦੀਆਂ, ਚੱਲੀ ਜਾਂਦਾ ਸਿਲਸਿਲਾ। ਗੱਲਬਾਤ ਕਰਨੀ, ਧੰਨਵਾਦ। ਥੈਂਕ ਯੂ ਜੀ, ਧੰਨਵਾਦ। ਆਏ ਸਨ ਐਮ ਐਲ ਏ ਜਗਦੇਵ ਸਿੰਘ ਕਮਾਲੂ ਜੀ, ਜਿਨ੍ਹਾਂ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਗਈ ਅਤੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਉਹਨਾਂ ਨੇ ਖੁੱਲ੍ਹ ਕੇ ਬੇਬਾਕ ਗੱਲਬਾਤ ਕੀਤੀ। ਕੈਮਰਾਮੈਨ ਗੁਰਦੀਪ ਦੇ ਨਾਲ ਸੁਖਵਿੰਦਰ ਸਿੱਧੂ, ਰੋਜ਼ਾਨਾ ਲੋਕਨਾਥ ਟੀਵੀ, ਚੰਡੀਗੜ੍ਹ।